ਇੱਕ ਵਾਰੀ ਮਿਸਤਰੀ ਘਰ ਆ ਕੇ ਪਾ ਜਾਂਦੇ ਬਹੁਤ ਖਿਲਾਰਾ ਨੀ ਉਹ ਫਿਰ ਬਾਣੋ ਬਾਣੀ ਪੈ ਜਾਂਦਾ ਸੌ ਤੇਰੀ ਟੱਬਰ ਸਾਰਾ ਨੀ ਜਦ 30-35 ਲੱਖ ਲੱਗ ਜਾਣਾ ਉਹ ਟੱਬਰ ਬੈਂਕਾਂ ਦੇ ਵੱਲ ਭੱਜ ਜਾਊਗਾ ਹਾਏ ਨੀ ਭੱਜ ਜਾਊਗਾ ਨੀ ਤੂੰ ਮਿਸਤਰੀ ਕਰਦੀ ਏ ਜਦੋਂ ਲਾਏਗੀ ਪਤਾ ਲੱਗ ਜਾਊਗਾ ਨੀ ਤੂੰ ਮਿਸਤਰੀ ਮਿਸਤਰੀ ਕਰ